ਸੀ ਤਗੜੇ ਦੇਸ਼ ਵਿਦੇਸ਼ਾਂ ਤੋਂ ਅੱਜ ਹੋਏ ਵਿਚਾਰੇ ਕੀ ਕਰੀਏ। ਅਸੀਂ ਰੁੜ ਗਏ ਹਾਂ ਵਿੱਚ ਪਾਣੀਆਂ ਦੇ ਕਿਸਮਤ ਦੇ ਮਾਰੇ ਕੀ ਕਰੀਏ। ਹੋਏ ਜ਼ਾਲਿਮ ਹਾਕਮ ਵਕਤਾਂ ਦੇ ਅਸੀਂ ਹੱਥੀਂ ਝਾੜੇ ਕੀ ਕਰੀਏ। ਰੱਬਾ ਤੂੰ ਹੀ ਪੁੱਛ ਕੋਈ ਬਾਤ ਸਾਡੀ ਕਿਤੇ ਕੱਢੀਏ ਹਾੜੇ ਕੀ ਕਰੀਏ। ਕਿਤੇ ਕੱਢੀਏ ਹਾੜੇ ਕੀ ਕਰੀਏ। ਇੰਜ ਲੱਗਦਾ ਜੱਟਾ ਜ਼ਿੰਦਗੀ ਦਾ ਗੱਡਾ ਹੀ ਖੜ ਗਿਆ ਏ।